ਤੁਰਦਾ ਮੈਂ ਰਾਤ ਜੱਟਾਂ ਦਾ ਖੂਹ ਆਉਂਦਾ ਹੂੰ ਮੈਂ ਉਹਦੇ ਕੋਲ ਆ ਕੇ ਬਹਿ ਗਿਆ। ਮੈਂ ਕਿਹਾ ਯਾਰ ਜਿਵੇਂ ਬੰਦਾ ਗਿਰਿਆ ਜਾ ਮੈਂ ਜਾ ਠੇਕੇ ਤੇ ਲੈ ਬੈਠੇ ਪੈਲੀ ਕੁਛ ਉਹ ਕੁੜੀ ਆ ਘਾਟਾ ਆਇਆ ਰੁਪਈਆ 25,000 ਸਿਰ ਹੋ ਗਿਆ ਖਾਦ ਸਪਰੇ ਕਪਾਹ ਨੂੰ ਫਲਦਾ ਲੱਗਾ। ਉਹ ਕਹਿੰਦਾ ਯਾਰ ਤਾਂ 25 ਦਿਨਾਂ ਮੈਂ ਆ ਕੇ 50,000 ਭੈਣ ਦਾ ਦੇਣਾ। ਮੈਂ ਉੱਠੋ ਬੰਦਾ ਤੂੰ ਐਵੇਂ ਅਸੀਂ ਕਿਹੜਾ ਭੈਣ ਦਾ ਦੇਣਾ ਆ ਦੇਣੇ ਹੌਲੀ ਹੌਲੀ ਦਿਆਂਗੇ ਜੀ। ਉਹ ਜਿਵੇਂ